हाँ जी, सत श्री अकाल सारयां नूं, वेलकम बैक टू द एपीसोड नंबर 4 ही है ना। हाँ जी, 4 ही है। तो आ देखो जी, पहला तो गुड मॉर्निंग सारयां नूं। ओहो, ते इधर जिहड़े दरख्त लगे, फ्रूट्स कित्थे लगे? खा रहे सी एप्पल लगे ना, छोटे एप्पल आखिर पिछे भी गए। छोटे छोटे एप्पल्स लगे हुए हैं। चलो जी, हुण आपां जसपा वास्ते निकलना सी, बस आपां 2-3 मिंट तैयार होके जसपा वास्ते निकल जाएंगे। तो रात मैं उत्थे ही पिया रहा कि देर तक, ठीक है। उस तो बाद मैं ये नहीं पता, मंडी मामू भी शायद बाहर आके ही पै गए थे। एक तो हो रहा दूजा ये कोई गल नहीं, ये भी देख लें। हाँ जी, तो आ देखो जी, बर्फ तो दिखनी शुरू हो गई है, शायद अटल टनल तो अगे का एरिया। तो हूँ वैसे भी आप अटल टनल तो अगे ही जा रहे हैं, उत्थे चलते हैं, देख रहे हैं। तो नाले तुहानू सारे दिखाने कि अटल टनल तो अगे की जन्नत की है, क्योंकि मैं पहला भी देखी हुई है। ब्लॉग्स मैं शायद फस्ट टाइम दिखाऊंगा, क्योंकि जब आप पहला गए थे उदो मैं ब्लॉग नहीं शूट किया, पर एक बार तो वह जगह दिखाना पड़ता है। चलो फिर रेडी शेडी होंगे तो निकलते हैं फिर। हाँ जी, तो हूँ मैं कपड़े वगैरह पा के तैयार हो चुके हैं। एक तो ठंड बड़ी सी, तो कपड़े ने डिसाइड होने पर ग्रीन ट्रैक सूट पाया, उस तो बाद ये पाए। पर चलो हूँ बस शूज पाने, हम मंडी मामू के शूज पा के इधर इधर घसीटी जा रहे हैं। वो देखियो झूठे माटे, चलो जूते पाने में उदा भज ही रहे। उस तो बाद में फ्री हाँ। हाँ जी, आ ही ठीक है, इतने बह के पा लेना। जितना आप मैम को स्टे किया, तो एक बार मैम आप इस जगह की लोकेशन बता दें। दिस इज स्काई गार्डन मनाली, कैंप एंड कॉटेजेस, गुशाल रोड, ओल्ड मनाली, एंड वी आर लोकेटेड ऑपोजिट द रिवर। और बहुत अच्छा ट्रीटमेंट था, और बहुत अच्छा लगा कि हम औरों को भी बताएंगे और एक बार कहेंगे कि अगर आप मनाली आ रहे हो तो एक बार ज़रूर विजिट करें। थैंक यू सो मच, नाइस टू हैव यू ऑल हियर। हाँ जी बेला, वो मेरी बेला, बेला रेडी है? ओए ओए ओए, मैं तो गिर गया। बेला बेला, तुसी रेडी हो? हाँ जी हाँ जी। इन्नी सोहनी लग रहे हो। बेला तैयार है जी, मैं भी करदा तैयार होकर बैठा हुआ, पता नहीं कदों तुरना। अज भी 9:45 हो चुके हैं, ऑब्वियसली आप ट्रैफिक जाम फसांगे। चलो कोई दिक्कत नहीं, आप सवारी हैं, जितने मर्जी खिंच के ले। साडा की है, आप दिन कट्टी जाने, पर जो भी है इधर स्टे बहुत वधिया सी साडा। तुसीं भी जे आए एक बार जरूर इत्थे रुकियो, ते मेरी इंस्टा ते भी रील चेक आउट करियो, मैं इधर दी क्रीम भी पाई है। आ देखो खतरों के खिलाड़ी। ਹਾਂਜੀ, ਤੇ ਹੁਣ ਨਿਕਲਣ ਦੀ ਵਾਰੀ ਆ ਚੁੱਕੀ ਹੈ। ਪੁਰਾਣੀ ਸੁੰਦਰਾ ਚ ਬਹਿਣ ਲੱਗੇ ਆ, ਸਾਡਾ ਉਹੀ ਫੇਰ ਗਰੀਬਾਂ ਨਾਲ ਧੱਕਾ ਆਉਣਾ, ਪਿੱਛੇ ਵਾੜਨਗੇ ਸਾਨੂੰ, ਤਾਂ ਪਿੱਛੇ ਬਹਿਣਾ ਇੰਨਾ ਔਖਾ। ਉੱਤੋਂ ਹੁਣ ਤਾਂ ਟਰੈਵਲ ਵੀ 3-4 ਘੰਟਿਆਂ ਦਾ ਹੈ, ਤਾਂ ਚਲੋ ਹੁਣ ਐਡਜਸਟ ਤਾਂ ਕਰਨਾ ਪੈਣਾ। ਪਰ ਕਿਆ ਵੀ ਲੇ ਕਾਰਗਰ ਸ਼੍ਰੀਨਗਰ ਸੁੰਦੂ ਰੋਹਤਾਂਗ। ਹਾਂਜੀ, ਤੇ ਹੁਣ ਆਪਾਂ ਅਟਲ ਟਨਲ ਕ੍ਰੋਸ ਕਰਕੇ ਅੱਗੇ ਆ ਚੁੱਕੇ ਹਾਂ, ਤੇ ਇੱਧਰ ਦਾ ਵਿਊ ਦੇਖੋ ਜੀ। ਇਹ ਹਲੇ ਸਟਾਰਟ ਪੁਆਇੰਟ ਹੈ, ਇਸ ਤੋਂ ਅੱਗੇ ਕੋਕਸਰ ਕੋ, ਤੇ ਆਪਾਂ ਸਾਰਾ ਏਰੀਆ ਕਵਰ ਕਰਨਾ ਹੈ, ਤੇ ਬਸ ਆਪਾਂ ਸੰਨੀ ਮਾਮੂ ਦੀ ਵੇਟ ਕਰ ਰਹੇ ਹਾਂ। ਤੇ ਆਂਦੀ ਆ ਇਹ ਪਾਜੀ ਸਾਨੂੰ ਇੱਥੇ ਮਿਲਿਆ ਨਹੀਂ ਦੂਰ, ਇਹ ਸਾਡੇ ਨਾਨਕੇ ਨਾਨਕੇ ਪਿੰਡ ਤੋਂ ਔਰ ਸਾਡੇ ਨਾਨਕੇ ਘਰ ਦੇ ਨੇੜੇ ਤੋਂ ਹੈਗੇ ਨੇ, ਖੰਨੇ ਤੋਂ। ਤਾਂ ਹੀ ਤਾਂ ਕਹਿੰਦੇ ਤੁਹਾਡੇ ਕੋਲ ਚਸ਼ਮੇ ਨਹੀਂ ਸੀਗੇ, ਚਸ਼ਮੇ ਦੇਣ ਆਏ ਨੇ। ਵੀਰ ਦੀ ਵੀਡੀਓ ਬਣੀ ਹੈ ਤੇਰੀ ਹੈ ਨਾ? ਹਾਂਜੀ, ਉਹੀ ਵਾਲਾ ਵਾ। ਅੱਜ ਇੱਧਰ ਬਾਈ ਦਾ ਸ਼ੇਡ, ਉਹ ਬਾਈ ਦਾ ਸ਼ੇਡ, ਸਹਿਜ ਦਾ ਸ਼ੇਡ, ਸਾਰੇ ਬਾਈ ਨੇ ਦਿੱਤੇ ਆ। ਤੇ ਵੈਸੇ ਨਾਨਕੇ ਤੋਂ ਹੈ ਤੁਹਾਡੇ? ਹਾਂ, छेती पहुंच जाए। चलो बस सारे वेट कर रहे, इधर आप बहुत फोटो स्लोमोज बनाए जो तुम इंस्टा ते जाके चेकआउट कर सकते हो। व्यूज ते क्लिप्स एंजॉय करो, मैं तो बोलते ही रहना, तुम व्यूज से क्लिप्स एंजॉय करो। मन बड़ा डिगदा। चलो हुण चलते हैं जी, हुण कोकसर आ गए, आप कुछ खाने पीने आ। इधर सारा खाण पीन नहीं है, तो यार व्यू तो व्यू भरे पे हैं, पता नहीं है बंदा आ जाता
ਜਾ ਜਿੱਥੇ ਕੈਮਰਾ ਘੁਮਾਵਾ ਹੀ ਬੰਦਾ ਦਿਖਦਾ ਫੋਨ ਆਏਗਾ ਨਾ ਮੇਰੇ ਤੁਹਾਡੀ ਫੋਟੋ ਆ ਜਾਏਗੀ ਮੇਰੇ ਕੋਲ ਮੈਂ ਕਿਹਾ ਮੈਂ ਬ੍ਰਸ਼ ਵੀ ਕਰ ਲਿਆ ਕਰ ਕਿਤੇ ਨਹੀਂ ਦੋ ਦਿਨ ਹੋ ਗਏ ਤੇ ਕੋਕਸਰ ਢਾਬਾ ਇੱਥੇ ਪਤਾ ਨਹੀਂ ਕਹਿੰਦੇ ਕੁਝ ਮੀਟ ਵਗੈਰਾ ਖਾਣਾ ਇਹਨਾਂ ਨੇ ਆਪਾਂ ਤਾਂ ਵੈਜ ਬੰਦੇ ਉਹ ਸਾਡੇ ਉਹੀ ਦਾਲ ਰੋਟੀ ਜਾਂ ਮੈਗੀ ਮਿਲ ਜਾਏਗੀ ਐਵੇਂ ਦੀ ਜਗ੍ਹਾ ਤੇ ਸਾਡੇ ਵਾਸਤੇ ਤਾਂ ਰਾਜਮਾ ਚੌਲ ਵੀ ਮਿਲ ਜਾਣਗੇ ਪਰ ਚਲੋ ਜੋ ਵੀ ਮਿਲਦਾ ਸਾਰੇ ਕੁਛ ਖਾਣੇ ਪੀਣੇ ਇੱਥੇ ਲੱਗਦਾ ਬਾਈਕਰ ਗੈਂਗ ਵੀ ਆਈ ਹੋਈ ਹੈ ਕੋਈ ਆਹ ਦੇਖੋ ਜੀ ਬਾਈਕਸ ਬਾਈਕਸ ਭਰੀਆਂ ਪਈਆਂ ਇੱਕ ਵਾਰ ਮੇਰਾ ਵੀ ਪਲਾਨ ਹੈ ਕਿ ਯਾਰ ਲੇਹ ਲਦਾਖ ਜਾਣਾ ਬਾਈਕ ਬੋਲਟ ਤੇ ਬੋਲਟ ਤੇ ਲੇਹ ਲਦਾਖ ਜਾਣਾ ਯਾ ਹਾਰ ਲਿਆ ਬੋਲਟ ਤੁਸੀਂ ਕੀ ਕਰ ਰਹੇ ਹੋ ਮੈਂ ਸਿਫੂ ਦੀ ਵੀਡੀਓ ਅਪਲੋਡ ਕਰਨ ਲੱਗਿਆ ਓਕੇ ਹਾਂਜੀ ਕਿਉਂਕਿ ਅੱਜ ਪਾਜਸ ਸੀ ਨਾ ਉਹ ਦੇਖੋ ਜ਼ੂਮ ਜ਼ੂਮ ਹੋ ਗਿਆ ਮੈਕਸ ਜ਼ੂਮ ਤੇ ਹੈ ਸ਼ਾਇਦ ਹਾਂਜੀ ਮੈਕਸ ਹੈ ਹੁਣ ਸਾਡਾ ਵਾਲਾ ਸੈਮਸੰਗ ਅਲਟਰਾ ਤਾਂ ਹੈ ਨਹੀਂ ਸਾਡਾ ਉਹੀ ਆਈਫੋਨ 12 ਚਲੋ ਚੱਲਦੇ ਹਾਂ ਖਾਂਦੇ ਹਾਂ ਪੀਂਦੇ ਹਾਂ ਦੇਖਦੇ ਹਾਂ ਹੋਰ ਕੀ ਕੀ ਖਾਣ ਨੂੰ ਮਿਲਦਾ ਜੇ ਕੁਛ ਨਹੀਂ ਹੋਇਆ ਮੈਂ ਤਾਂ ਵੈਸੇ ਹੀ ਮੈਗੀ ਖਾਣੀ ਵੀ ਚੱਕਰ ਨਹੀਂ ਠੀਕ ਚੀਜ਼ ਹੈ ਇੱਥੇ ਜਿੰਨੀਆਂ ਵੀ ਬਾਈਕਸ ਆ ਸਾਰੀਆਂ ਹਿਮਾਲੀਆ ਨਹੀਂ ਖੜੀਆਂ ਇੱਕ ਅੱਧਾ ਵਿੱਚ ਹੈਗਾ ਕਿ ਬੁਲਟ ਹੈ ਆਹ ਹਾਰਲੇ ਖੜਾ ਜਿਵੇਂ ਬਾਕੀ ਸਾਰੇ ਹਿਮਾਲਿਆ ਨੇ ਸਰ ਰੈਸਟੋਰੈਂਟ ਦੇ ਅੰਦਰ ਤਿੰਨ ਫਲੈਗਸ ਵੀ ਲੱਗੇ ਨੇ ਆ ਦੇਖੋ ਜੀ ਤੇ ਅੰਦਰ ਕਾਫੀ ਭਰਾ ਵੀ ਹੈ ਹੋ ਗਈ ਤੇ ਦਰਾਜ ਸਪੀਕਰ ਇਹਦੇ ਕਰਕੇ ਸਾਡਾ ਜੀਲਾ ਦਾ ਗੁਜ਼ਾਰਾ ਚੱਲ ਰਿਹਾ ਹਾਂਜੀ ਹੋਰ ਕੀ ਖਾਈਦਾ ਮੈਂ ਪਹਾੜਾ ਜਾ ਕੇ ਮੈਗੀ ਤਾਂ ਖਾਈਦੀ ਕੇਕ ਨੇ ਕੋਈ ਸ਼ੈਂਸ਼ਾ ਬਣ ਕੇ ਬੈਠੀ ਹੈ ਹੈ ਬੇਲਾ ਤੂੰ ਆਪਣੇ ਪਿੰਡ ਜਾ ਰਹੀ ਹੈ ਬੇਲਾ ਤੂੰ ਆਪਣੇ ਪਿੰਡ ਜਾ ਰਹੀ ਹੈ ਬੇਲਾ ਵੀ ਤਵੇ ਤੇ ਨੇ ਜੀ ਜੀ ਨੂੰ ਵੀ ਆਲੂ ਪਰੌਂਠੇ ਸਿੰਘ ਜੀ ਕੀ ਖਾ ਰਹੇ ਹੋ ਹੈ ਕੀ ਖਾਂਦੇ ਭਾਜੀ ਚਿਕਨ ਫਰਾਈ ਭਾਜੀ ਚਿਕਨ ਖਾ ਰਹੇ ਆ ਨਾ ਤਾਂ ਮੈਗੀ ਵਾਲੇ ਬੰਦੇ ਆ ਨਾ ਅੰਡਾ ਖਾਈਏ ਨਾ ਚਿਕਨ ਖਾਈਏ ਤੇ ਇਧਰ ਆ ਪਤਾ ਨਹੀਂ ਕੀ ਤੈਨੂੰ ਖੇਡੀਆਂ ਖੇਡੀ ਜਾਂਦੇ ਚਾਰੋ ਲੜਾਈਆਂ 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 ਤੁਹਾਡਾ ਆਰਡਰ ਆਇਆ ਤੁਸੀਂ ਤਾਂ ਆਪ ਖਾਣ ਤਾਂ ਆਏ ਨਹੀਂ ਹੈ ਠੀਕ ਹੈ ਹੈਲੋ ਆਲੂ ਦੇ ਪਰਾਂਠੇ ਚਲੋ ਹੁਣ ਖਾਂਦੇ ਆ ਕਿਉਂਕਿ ਲੇਟ ਹੋ ਗਿਆ ਆਪਾਂ ਛੇਤੀ ਛੇਤੀ ਖਾ ਕੇ ਨਿਕਲਦੇ ਆ ਚਲੋ ਖਾਈਏ ਤੁਸੀਂ ਵੀ ਖਾ ਲਓ ਗਰਮ ਗਰਮ ਮੈਗੀ ਜਿੱਥੇ ਹੁਣ ਆਪਾਂ ਖਾ ਪੀ ਕੇ ਬਾਹਰ ਆ ਚੁੱਕੇ ਹਾਂ ਇੱਥੇ ਦੇਖਣ ਨੂੰ ਲੱਗ ਰਹੀ ਕਿ ਬਹੁਤ ਧੁੱਪ ਹੈ ਪਰ ਕਿਆ ਠੰਡੀ ਹਵਾ ਚੱਲ ਰਹੀ ਹੈ ਮਜ਼ੇਦਾਰ ਗੱਡੀ 'ਚ ਚੜ੍ਹਨ ਦਿਲ ਨਹੀਂ ਕਰ ਰਿਹਾ ਤੇ ਚਲੋ ਹੁਣ ਨਿਕਲਣਾ ਤਾਂ ਪੈਣਾ ਹੀ ਇੱਕ ਤਾਂ ਸਾਡੇ ਬੰਦਿਆਂ ਨੇ ਢਿੱਲੇ ਜਾ ਕੇ ਅੰਦਰ ਹੀ ਬਹਿ ਗਏ ਨੇ ਬਾਹਰ ਹੀ ਨਹੀਂ ਆ ਰਹੇ ਹੁਣ ਆਪਾਂ ਆਏ ਸੀ ਕੋਕਸਰ ਤੋਂ ਆਪਾਂ ਵਾਪਸ ਜਾਵਾਂਗੇ ਅਟਲ ਟਨਲ ਦੇ ਗੇਟ 'ਤੇ ਕਿਉਂਕਿ ਜਿਹੜਾ ਜਸਪਾ ਹੈ ਉਹ ਬਿਲਕੁਲ ਕੋਕਸਰ ਦੇ ਓਪੋਜ਼ਿਟ ਸਾਈਡ 'ਤੇ ਹੈ ਅਤੇ ਹੋਪ ਕਰੋ ਉੱਥੇ ਬਰਫ ਹੋਵੇ ਮਤਲਬ ਬਰਫ ਤਾਂ ਇੱਥੇ ਵੀ ਹੈ ਪਰ ਆਪਾਂ ਜਾ ਨਹੀਂ ਰਹੇ ਪਰ ਜਸਪਾ ਵੀ ਹੋਵੇ ਤਾਂ ਜ਼ਿਆਦਾ ਵਧੀਆ ਰਹੇਗਾ ਅਤੇ ਇਹਨਾਂ ਨੂੰ ਕੋਈ ਬਾਹਰ ਕੱਢੇ ਉਹ ਦੇਖੋ ਕਦੇ ਮੋਮੋਸ ਫੜ ਲੈਂਦਾ ਕਦੇ ਕੁਛ ਫੜ ਲੈਂਦਾ ਕਦੇ ਕੁਛ ਫੜ ਲੈਂਦਾ ਇਹ ਜਾ ਕੇ ਉਹਨਾਂ ਨਾਲ ਬਹਿ ਜਾਂਦਾ ਕੁਛ ਨਹੀਂ ਪਤਾ ਸਹਿ ਸਿੰਘ ਦਾ ਚਲੋ ਹੁਣ ਮੈਂ ਬਾਹਰ ਕੱਢਾ ਇਹਨਾਂ ਨੂੰ ਸਭ ਤੋਂ ਪਹਿਲਾਂ ਹਾਂਜੀ ਬਾਕੀ ਸਾਰੇ ਤਾਂ ਗੱਡੀ ਦੇ ਵਿੱਚ ਆ ਰਹੇ ਸੀਗੇ ਆਪਣੀ ਆਪਣੇ ਯਾਤਰਾ ਤੁਰ ਕੇ ਸ਼ੁਰੂ ਕਰਤੀ ਹੈ ਕਿ ਥੋੜ੍ਹਾ ਜਿਹਾ ਤੁਰ ਕੇ ਚੱਲਦੇ ਹਾਂ ਪਾਪਾ ਅੱਗੇ ਅੱਗੇ ਫਿਰ ਚਲੋ ਮੈਂ ਕਿਹਾ ਮੈਂ ਵੀ ਚੱਲਦਾ ਉਹ ਗੋਰਖਾ ਔਰੇਂਜ ਕਲਰ ਦੀ ਪਿੱਛੇ ਜਿੱਥੇ ਆਪਾਂ ਕੈਂਪਿੰਗ 'ਤੇ ਰੁਕੇ ਸੀ ਉੱਧਰ ਵੀ ਗੋਰਖਾ ਸੀਗੀ ਰੈੱਡ ਕਲਰ ਸੀ ਉਹਦੀ ਮੈਂ ਫੋਟੋ ਪਾਊਂਗਾ ਬੜੀ ਘੈਂਟ ਸੀਗੀ ਉਹ ਵੀ ਅਤੇ ਚਲੋ ਹੁਣ ਤੁਰਦੇ ਜਾਂਦੇ ਹਾਂ ਸਨੀ ਮਾਊਂ ਵੀ ਬਸ ਪਹੁੰਚਣ ਵਾਲੇ ਹੋਣੇ ਆ ਬਸ ਇੱਧਰੋਂ 10 ਕਿਲੋਮੀਟਰ ਬੈਕ ਜਾਣਾ ਆਪਾਂ ਹਾਂਜੀ ਤੇ ਹੁਣ ਆਪਾਂ ਫਿਰ ਇੱਕ ਛੋਟਾ ਜਿਹਾ ਬ੍ਰੇਕ ਲੈ ਲਿਆ ਅਤੇ ਹੁਣ ਆਪਾਂ ਰੁਕੇ ਹਾਂ ਬੁੱਧਾ ਕੈਫੇ ਅਤੇ ਸਨੀ ਮਾਮੂ ਜੀ ਵੀਟ ਕਰਨ ਵਾਸਤੇ ਆਪਾਂ ਰੁਕੇ ਕਿਉਂਕਿ ਉਹ ਰਸਤੇ 'ਚ ਹੀ ਨੇ ਉਹ ਆ ਰਹੇ ਨੇ ਅਤੇ ਇੱਧਰ ਆ ਸਾਡੀ ਰਾਣੀ ਸੁੰਦਰਾ ਲੱਗੀ ਹੈ ਇਹਨੂੰ ਵੀ ਸਾਹ ਚਾਹੀਦਾ ਪਰ ਆ ਦੇਖੋ ਇਹ ਚਾਈਨੀ ਸਰਦਾਰ ਹੈ ਮੇਰੇ ਵੀ ਟੈਕਸਟ ਹੁੰਦਾ ਖਾਣ ਦਾ ਹਾਂ ਨਹੀਂ ਸਾਡੇ ਕੋਲ ਨਹੀਂ ਖਾਦਾ ਜਗ੍ਹਾ ਮੇਰੇ ਕੋਲ ਨਹੀਂ ਖਾਦਾ ਜਗ੍ਹਾ ਜਪਾਨ ਤੋਂ ਆਏ ਕਿੱਧਰੋਂ ਆਏ
केड़ा यूं यूं गाऊं ये हम जापान से आए हैं यार हूं इधर वेज चाउमीन भी आ चुके हैं मैं चॉपस्टिक्स नाल खाने की कोशिश करूं मैं ही आ सीख लिया मैं तो अगर आप जरूर आते हैं तो यहाँ पे जरूर विजिट करना बुद्धास कैफे फूड फूड भी बहुत बढ़िया सीखा हर चीज बहुत अच्छी सीखी जैसे चाउमीन को लेके नॉन वेज ज्यादा नहीं पता वेज दा मैं कह सकता पराठे भी बहुत बढ़िया सीखे हर चीज़ बहुत बढ़िया सी तो इधर मम्मी ने पैनकेक्स भी लेते सीखे सैद ने भी नटेला पैनकेक्स लेते सीखे बस इन्हें कहता था वधिया ही ने तो चलो जी हूँ आप अगे निकले क्योंकि सनी मामू की गड्डी खराब हो गई सी तो हूँ वह गड्डी लेके आ रहे ने किसी तरह क्योंकि मेरे ख्याल में वो सियाज गड्डी सी तो कोई दिक्कत आ गई वो जिमें इतने आने तो अगर सोचते हैं आप जिस पर जाना या आप पीछे जाके शिशू एक्टिविटीज कर लिया चलो देख रहे हैं फिर वो तो एक तो इतनी ज़्यादा है मैं तो ये कह रहा सी लेह तो इतने नेड़े रह गए लेह लद्दाख चल रहे हैं पर चलो कोई गल नहीं जो उधर जाना है तो खुला टाइम चाहिए मूँह साफ करने धक्का किया जा रहा लड़ाइया इन्नी मैल उतर गई ਕੀਤਾ ਕੁਛ ਨਹੀਂ ਤਾਂ ਵੀ ਮੈਲੀ ਮੈਲ ਉਤਰੀ ਉੱਪਰ ਦਾ ਬੇਲਾ ਦਾ ਮੂੰਹ ਸਾਫ ਕਰੇਗੀ ਆ ਬੇਲਾ ਤਾਂ ਕਰੇਗੀ ਉਹ ਨਾ ਹੋਰ ਕਿਤੇ ਬੇਲਾ ਦੀ ਮੁੱਛ ਕੱਢ ਕੇ ਹੱਥ ਫੜਾ ਦੇ ਨਹੀਂ ਨਹੀਂ ਕਰੂਗੀ ਤੇ ਪਿਆਰ ਨਾਲ ਕਰੂਗੀ ਰੱਖੇ ਨੂੰ ਆ ਪਿਆਰ ਤੇ ਨਾਲ ਧੱਕਾ ਹੋਣ ਜਾ ਰਿਹਾ ਬੇਲਾ ਦਾ ਮੂੰਹ ਸਾਫ ਕਰ ਤੇਰਾ ਭਰਾ ਤੇ ਨਾਲ ਆਪ ਧੱਕਾ ਕਰਾ ਰਿਹਾ ਬੇਲਾ ਦਾ ਮੂੰਹ ਸਾਫ ਕਲੀਨ ਕਰੋ ਚਲੋ ਲੈ ਮੰਮਾ ਕਰੇ ਨਹੀਂ ਕਰਨਾ ਗੁੱਡ ਗਰਲ ਫਾਈਨਲੀ ਬੜੀ ਮੁਸ਼ਕਲਾਂ ਤੋਂ ਬਾਅਦ ਸੰਦੀ ਮਾਮੂ ਪਹੁੰਚ ਚੁੱਕੇ ਹਾਂ ਕਹਿ ਸਕਦੇ ਹਾਂ ਇੱਥੇ ਕਾਮਯਾਬ ਹੈ ਆਲਟੋ ਇੱਥੇ ਮਰਜ਼ੀ ਰੋੜ ਕੇ ਲੈ ਜਾਓ ਕੋਈ ਦਿੱਕਤ ਹੀ ਨਹੀਂ ਛੋਟੀ ਨਾ ਵੇਟ ਹੈ ਉਹਦਾ ਠੀਕ ਹੈ ਉਹ ਤਾਂ ਆ ਦੇਖੋ ਇੱਧਰ ਚਲੋ ਕੋਈ ਗੱਲ ਨਹੀਂ ਹੁਣ ਆਪਾਂ ਨਿਕਲਦੇ ਹਾਂ ਦੇਖਦੇ ਹਾਂ ਪਹਿਲਾਂ ਕਿੱਥੇ ਜਾਣਾ ਉਸ ਤੋਂ ਵਧੀਆ ਇਹ ਵੀ ਨਹੀਂ ਗੱਡੀਆਂ ਕਾਮਯਾਬ ਹੈ ਇੱਥੇ ਕਹਿੰਦੇ ਜਿੱਥੇ ਮਰਜ਼ੀ ਰੇੜ ਕੇ ਲੈ ਜਾਓ ਕੋਈ ਦਿੱਕਤ ਹੀ ਨਹੀਂ ਕਿਉਂਕਿ ਗੱਡੀਆਂ ਦਾ ਵੇਟ ਹੀ ਨਹੀਂ ਹੁੰਦਾ ਕੋਈ ਇੱਧਰੋਂ ਅਤੇ ਚਲੋ ਹੁਣ ਜਿਸ ਪਾ ਜਾਣਾ ਕਿਹਾ ਆਪਾਂ ਐਕਟੀਵਿਟੀਜ਼ ਕਰਨ ਚੱਲਦੇ ਹਾਂ ਦੇਖੋ ਉਹਨਾਂ ਦੇ ਐਕਟੀਵਿਟੀਜ਼ ਤਾਂ ਪਿੱਛੇ ਹੀ ਆ ਹੁਣ ਇੱਥੇ ਤਾਂ ਪਿੱਛੇ ਹੀ ਚੱਲਦੇ ਮੇਰੇ ਖਿਆਲ ਨਾਲ ਜਿਸ ਪਾ ਕਹਿ ਰਹੇ ਕੁਛ ਹੈ ਤਾਂ ਹੈ ਨਹੀਂ ਕਹਿ ਰਹੇ ਸਿਰਫ ਇੱਕ ਲੇਕ ਹੈ ਜਾਂ ਤਾਂ ਕੈਂਪਿੰਗ ਕਰਨ ਵਾਸਤੇ ਜਾਓ ਤਾਂ ਫਾਇਦਾ ਦੱਸੋ ਕਰ ਲਓ ਪਲਾਨ ਜਿਵੇਂ ਪੁੱਛ ਲੈਂਦੇ ਹਾਂ ਫਿਰ ਦੇਖਦੇ ਹਾਂ ਕੀ ਕਰਨਾ ਆ ਦੇਖੋ ਫਿਰ ਸਾਰੇ ਇਕੱਠੇ ਹੋ ਗਏ ਬਰਾਤ ਸਾਰੀ ਇਕੱਠੀ ਚੱਪਲ ਲੈ ਜਾਂ ਇਹ ਮੇਰੀ ਚੱਪਲ ਲੈ ਗਈ ਹੈ ਮਿਸ਼ਕਾ ਸੁਣਾ ਸੁਣਾ ਮਿਸ਼ਕਾ ਹਾਂਜੀ ਅਤੇ ਮੀਂਹ ਦਾ ਮੌਸਮ ਹੈ ਅਤੇ ਹੁਣ ਮੈਂ ਇਸ ਗੱਡੀ 'ਚ ਜਾ ਰਿਹਾ ਕਿਉਂਕਿ ਲਾਸਟ ਬਹਿਣ ਨਾਲੋਂ ਇੱਥੇ ਬਹਿਣਾ ਮੈਂ ਬਹੁਤ ਖੁਸ਼ ਹਾਂ ਅਤੇ ਇਹ ਪਤਾ ਨਹੀਂ ਪ੍ਰਧਾਨ ਜਾ ਕੇ ਅੱਗੇ ਬਹਿ ਗਿਆ ਚਲੋ ਹੁਣ ਗੱਡੀ ਇੱਕ ਵਾਰ ਖੁੱਲ੍ਹੇ ਬਹਿੰਦੇ ਹਾਂ ਹੁਣ ਮਾਮੂ ਗੱਡੀ ਖੋਲ੍ਹਿਓ ਮਾਮੂ ਨੋ ਸੁਣਾ ਉੱਤਾਂ ਮੇਰੇ ਫੋਨ ਦੀ ਬੈਟਰੀ ਬਸ ਕਿੰਨੀ ਬੈਟਰੀ ਹੈਗੀ ਉਹ ਵੀ ਦੇਖਣਾ ਪੈਣਾ ਲੜਦੇ ਪਏ ਤੁਸੀਂ ਪਾਵਰ ਬੈਂਕ ਚਾਰਜ ਕਰ ਲਿਓ ਹਾਂਜੀ ਅਤੇ ਆਹ ਦੇਖੋ ਜੀ ਸਾਡੀ ਗੱਡੀ ਨਾਲ ਪਤਾ ਨਹੀਂ ਕੀ ਹੋ ਚੁੱਕਿਆ ਬਿਮਾਰ ਹੋ ਗਈ ਗੱਡੀ ਥੋੜ੍ਹੀ ਜ਼ਿਆਦਾ ਹੀ ਬਿਮਾਰ ਹੋ ਗਈ ਇਹਨੂੰ ਪਾਣੀ ਪਾ ਪਾ ਕੇ ਇਹਦਾ ਰੇਡੀਏਟਰ ਠੰਡਾ ਕਰ ਰਹੇ ਹਾਂ ਤਾਂ ਕਿਉਂਕਿ ਆਪਾਂ ਜਿੱਤਾ ਜਾ ਰਹੇ ਸੀ ਉੱਤੋਂ ਭਾਫ ਮਾਰ ਰਿਹਾ ਜਦ ਵੀ ਪਾਣੀ ਪੈਂਦਾ ਨਾ ਇੱਕ ਤਾਂ ਭਾਫ ਸਿੱਧਾ ਉੜ ਕੇ ਆਉਂਦੀ ਹੈ ਪਤਾ ਨਹੀਂ ਕੀ ਕੀ ਨਵੇਂ ਚੱਕਰ ਪਈ ਜਾ ਰਹੇ ਹਾਂ ਚਲੋ ਹੁਣ ਪਾਣੀ 'ਚ ਪਾਣੀ ਭਰ ਰਿਹਾ ਉਹ ਜੀ ਸਾਡੀ ਟੂਟੀ ਹੈ ਉਹਦੇ ਨਾਲ ਪਾਣੀ ਭਰ ਕੇ ਇਹਦੇ ਵਿੱਚ ਪਾਣੀ ਪਾ ਰਿਹਾ ਮਤਲਬ ਕਿ ਕੋਈ ਜਿੱਤਾ ਹੋਏ ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਗਿਆ ਪੂਰਾ ਗਰਮ ਹੀਟ ਛੱਡ ਰਹੀ ਹੈ ਗੱਡੀ ਚਲੋ ਹੁਣ ਦੇਖਦੇ ਹਾਂ ਅੱਗੇ ਕੀ ਕਰ ਸਕਦੇ ਹਾਂ ਜਾਂ ਦੇਖੋ ਕੀ ਬਣਦਾ ਹੈ ਕਿ ਗੱਡੀ ਸਟਾਰਟ ਤਾਂ ਹੋ ਰਹੀ ਹੈ ਪਰ ਜੇ ਗੱਡੀ ਬਾਰ ਬਾਰ ਜਾ ਕੇ ਨਾ ਰੁਕੀ ਜਾ ਰਹੀ ਹੈ ਭਾਫ ਛੱਡ ਰਹੀ ਆ ਦੇਖੋ ਫਿਰ ਭਾਫ ਛੱਡੇਗੀ ਹਾਂਜੀ ਆਪਾਂ ਇੱਕ ਜਗ੍ਹਾ ਰੁਕੀ ਸੀਗੀ ਜਿੱਥੇ ਆਪਾਂ ਦੇਖੀ ਬਹੁਤ ਸਾਰੇ ਪੱਥਰ ਇਹ ਸਾਨੂੰ ਦੇਖਣ 'ਚ ਲੱਗ ਰਿਹਾ ਕਿ ਕਿਸੇ ਨੇ ਪੱਥਰ ਰੱਖੇ ਹੋਏ ਨਹੀਂ ਤਾਂ ਬੋਲਿਆ ਨਹੀਂ ਜਾ ਰਿਹਾ ਕਿਉਂਕਿ ਆਕਸੀਜਨ ਕਰਕੇ ਇੱਥੇ ਇਹ ਰੱਖੇ ਨਹੀਂ ਹੋਏ ਇਹ ਨੈਚੁਰਲੀ ਆਵੇ ਦੇ ਆ
ਜੇ ਤੁਸੀਂ ਰਿਐਲਿਟੀ ਚੱਕ ਕੇ ਅੱਖਾਂ ਤੋਂ ਦੇਖੋਗੇ ਤਾਂ ਇਹ ਸਾਰੇ ਪੱਥਰ ਰੈੱਡ ਕਲਰ ਦੇ ਨੇ। ਜੇ ਹਲਕਾ ਜਿਹਾ ਤੁਹਾਨੂੰ ਚੱਕ ਕੇ ਪਤਾ ਲੱਗ ਗਿਆ ਕਿ ਇਹ ਸਾਰੇ ਪੱਥਰ ਰੈੱਡ ਕਲਰ ਦੇ ਨੇ, ਰੈੱਡ ਰੈੱਡ ਹਲਕੇ ਜਿਹੇ ਬਰਾਊਨ ਟੱਚ ਦੇ ਵਿੱਚ। ਉੱਤੋਂ ਆਹ ਦੇਖੋ ਜੀ ਵਿਊ ਅੰਦਰ ਦਾ ਰਸਤਾ, ਕਿਉਂਕਿ ਇਹ ਜਗ੍ਹਾ ਹੀ ਐਵੇਂ ਦੀ ਹੈ ਜੀ, ਤੁਸੀਂ ਇੱਥੇ ਆ ਰਹੇ ਹੋ ਇੱਥੇ ਸਿਰਫ ਰਸਤਾ ਹੈ, ਰਸਤਾ ਇੰਜੋਏ ਕਰ ਸਕਦੇ ਹੋ ਤੁਸੀਂ ਸਾਰਾ। ਅਤੇ ਸੀਨਰੀ ਬਹੁਤ ਅੱਛੀ ਹੈ ਨਾ ਦੇਖੋ ਜੀ। ਹਾਂ ਜਿਵੇਂ ਆਹ ਪਹਾੜ ਹੈ ਤਾਂ ਉੱਤੇ ਦੇਖੋ ਜੀ ਪੱਤਣ ਬਹੁਤ ਹੀ ਵਧੀਆ ਅੱਗੇ ਵੱਧ ਰਹੇ ਨੇ। ਇਹ ਟਾਈਮ ਲਾਪਸ ਵਿੱਚ ਆ ਕੇ ਪਤਾ ਲੱਗਣਗੇ ਜੇ ਟਾਈਮ ਲਾਪਸ ਰਿਕਾਰਡ ਹੁੰਦੇ ਆ ਤਾਂ ਪਾਉਂਦਾ ਮੈਂ ਜੋਗੀ ਅਤੇ ਇੱਥੇ ਵੀ ਕਦੀ ਰੀਲ ਕਰਦੇ ਹਾਂ ਪੱਥਰਾਂ ਪੱਥਰਾਂ 'ਤੇ ਚੱਕ ਕੇ। ਚਲੋ ਠੰਡ ਤਾਂ ਬਹੁਤ ਹੈ ਇੱਥੇ, ਬਹੁਤ ਠੰਡ ਹੈ। ਨਾ ਨਾ ਹਾਂਜੀ, ਤੇ ਇੱਧਰ ਆਪਾਂ ਸੀਗੇ, ਆ ਜੀ ਆਪਾਂ ਮੈਕਸੀਕੋ ਦੇ ਜੰਗਲਾਂ 'ਚੋਂ ਆਏ ਹਾਂ। ਤੇ ਆ ਜੀ ਸਾਡਾ ਡੋਂਕਰ, ਇਹ ਟੇਢੀ ਪੱਗ ਵਾਲਾ ਟੇਢੇ ਪਰਨੇ ਵਾਲਾ ਡੋਂਕਰ ਹੈ, ਤੇ ਛੱਡ ਕੇ ਚਲਾ ਗਿਆ ਹੈਗਾ ਕਿ ਹੁਣ ਜੰਗਲ 'ਚ ਪੰਗੇ ਦਾ ਬਾਰਡਰ ਟੱਪ ਕੇ ਅਮਰੀਕਾ। ਤੁਸੀਂ ਅਮਰੀਕਾ ਤੋਂ ਮੈਕਸੀਕੋ ਆ ਰਹੇ ਹੋ? ਅੱਛਾ ਅਮਰੀਕਾ ਤੋਂ ਮੈਕਸੀਕੋ, ਉਲਟਾ ਕਰ ਲਈ ਤੂੰ। ਉਹ ਯਾਰ ਉਧਰ ਜਾਣਾ ਹੈ। ਅੱਛਾ ਉਧਰ ਜਾਣਾ, ਦੁਬਾਰਾ ਟੱਪ ਲੈਂਦੇ ਆ। ਡੋਂਕਰ ਹੀ ਗਲਤ ਹੈ, ਇਹ ਬੰਦਾ ਹੀ ਗਲਤ ਹੈ। ਤਾਂ ਹਮ ਪਾਕਿਸਤਾਨ ਸੇ ਆਏ ਹੈਂ, ਤਾਰੋਂ ਕੇ ਨੀਚੇ ਸੇ ਆਏ ਹੈਂ, ਪਰਮਿਸ਼ਨ ਲੈ ਕੇ ਆਏ ਹੈਂ। ਚਲੋ ਜੀ, ਹੁਣ ਆਪਾਂ ਹੋ ਗਏ ਹਾਂ ਜੀ ਇੱਧਰ, ਕਿਸੇ ਪਾਸੇ ਤਾਂ ਹੋ ਗਏ ਆਪਾਂ, ਪਾਸਾ ਵੱਢਤਾ ਆਪਾਂ। ਕਮੇਟੀ ਚੱਕੀ ਤੇ ਪਹਾੜਾਂ ਚ ਆਏ ਹਾਂ। ਚਲੋ ਗੱਡੀਆਂ 'ਚ ਬਹਿੰਦੇ ਹਾਂ, ਬੜੀ ਖੱਪ ਪਾਈ, ਰੀਲਾਂ ਬਣਾਈਆਂ ਅਤੇ ਚਲੋ ਵਾਪਸ ਗੱਡੀਆਂ 'ਚ ਚੱਲਦੇ ਹਾਂ। ਹਾਂਜੀ, ਤੇ ਇੱਧਰ ਸਾਡੇ ਆਹਾ ਦੋਨਾਂ ਦੀ ਹਸਤੀ ਸੀ, ਬਰਾਦਰੀ ਦਾ ਲੋਕ ਮਿਲ ਚੁੱਕੇ ਆ। ਦੇਖੋ ਜੀ ਇਹ ਮਾਸਟਰ ਦਾ ਮੁੰਡਾ ਇਹਦੇ, ਤੇ ਉਹ ਦੌੜ ਗਿਆ, ਉਹ ਦੌੜ ਗਿਆ ਦੌੜ ਗਿਆ, ਪਤਾ ਨਹੀਂ ਕਿਤੇ ਗੱਡੀ 'ਚ ਨਾ ਵੜ ਜੇ। ਤੇ ਇਸ ਟਾਈਮ ਜੀ ਹਾਂ ਆਪਾਂ ਜਸਪਾ 'ਚ, ਤੇ ਜਸਪਾ ਦੇ ਵਿੱਚ ਆਪਾਂ ਗੱਡੀ ਲਾਈ ਹੋਈ ਹੈ, ਪਰ ਇੱਥੇ ਟੈਂਟਸ ਵਗੈਰਾ ਸਭ ਖੋਲ੍ਹਾ ਪਿਆ, ਤਾਂ ਸਾਡਾ ਇੱਥੇ ਰੁਕਣ ਦਾ ਕੋਈ ਜ਼ਿਆਦਾ ਹੈ ਨਹੀਂ ਮੋਟਿਵ। ਤਾਂ ਸਾਨੂੰ ਲੱਗਦਾ ਕਿ ਸਾਨੂੰ ਖਾਣਾ ਪੀਣਾ ਖਾ ਕੇ ਵਾਪਸ ਹੀ ਬੈਕ ਜਾਣਾ ਚਾਹੀਦਾ। ਅਤੇ ਬਹੁਤ ਮਜ਼ਾ ਆਇਆ ਆਪਾਂ ਲੇਹ ਦੇ ਰਸਤੇ ਜਾਣ ਵਾਸਤੇ, ਪਰ ਲਦਾਖ ਜਾਣ ਵਾਸਤੇ ਖੁੱਲ੍ਹਾ ਟ੍ਰਿਪ ਲੈ ਕੇ ਆਵਾਂਗੇ। ਪਰ ਹੁਣ ਚਾਹੁੰਦੇ ਹਾਂ, ਜਾਂ ਤਾਂ ਆਪਾਂ ਸੋਚ ਰਹੇ ਕਿ ਆਪਾਂ ਮਨਾਲੀ ਜਾਈਏ, ਕਿ ਜਾਂ ਤਾਂ ਆਪਾਂ ਸਨੀ ਮਾਮੂ ਦੇ ਘਰ ਵਾਪਸ ਚਲੀਏ, ਕਿਉਂਕਿ ਜੇ ਆਪਾਂ ਇਹ ਸੋਚਦੇ ਹਾਂ ਕਿ ਸਨੀ ਮਾਮੂ ਦੇ ਘਰ ਵਾਪਸ ਜਾਂਦੇ ਹਾਂ ਫਿਰ ਆਪਾਂ ਟਾਈਮ ਬਹੁਤ ਲਾ ਦੇਣਾਗੇ, ਕਿਉਂਕਿ ਕੱਲ੍ਹ ਸਾਡਾ ਸ਼ਾਇਦ ਆਈ ਥਿੰਕ ਸੋ ਲਾਸਟ ਡੇ ਆ, ਥਿੰਕ ਸੋ, ਕੁਛ ਨਹੀਂ ਪਤਾ ਬਾਕੀ ਸਾਡਾ। ਅਤੇ ਚਲੋ ਦੇਖਦੇ ਹਾਂ ਕੀ ਕਰਨਾ, ਸ਼ਾਇਦ ਕਦੇ ਜਾ ਕੇ ਇੱਧਰ ਟੱਪ ਕੇ ਉਸ ਗੱਡੀ 'ਚ ਬਹਿ ਰਿਹਾ, ਕਦੇ ਉਹ ਗੱਡੀ 'ਚ ਬਹਿ ਰਿਹਾ, ਫਿਰ ਦੇਖਦੇ ਹਾਂ ਇੱਧਰ ਡਿਸਕਸ਼ਨ ਚੱਲ ਰਹੀ ਹੈ, ਜੋ ਫਾਈਨਲ ਹੁੰਦਾ ਫਿਰ ਉਹਦੇ ਨਾਲ ਤੁਹਾਨੂੰ ਦੱਸਦੇ ਹਾਂ ਕਿ ਕੀ ਕਰਨਾ ਆਪਾਂ। ਹਾਂਜੀ, ਅਤੇ ਇੱਧਰ ਠੰਡੀ ਠੰਡੀ ਠੰਡ ਦੇ ਵਿੱਚ ਗਰਮ ਗਰਮ ਰਾਜਮਾਂਹ ਚੌਲ ਮਿਲ ਚੁੱਕੇ ਹਨ, ਜਿਹੜੇ ਮੈਂ ਮਾਮੀ ਦੇ ਖੋਕੇ ਖਾ ਰਿਹਾ ਧੱਕੇ ਸਰੀ। ਛੱਡੋ ਕੋਈ ਗੱਲ ਨਹੀਂ, ਭੁੱਖ ਬੜੀ ਲੱਗੀ ਆ, ਉੱਤੋਂ ਇਹਨਾਂ ਦੀ ਪਲੈਨਿੰਗ ਚੱਲ ਰਹੀ ਹੈ ਕੀ ਕਰਨਾ, ਇੱਥੇ ਰੁਕਣਾ, ਕਿੱਥੇ ਜਾਣਾ, ਆਪਾਂ ਖਾਣੇ 'ਤੇ ਕੋਨਸਨਟ੍ਰੇਟ ਕਰੀਏ ਬੇਟਾ। ਹਾਂਜੀ, ਅਤੇ ਇੱਧਰ ਸਾਨੂੰ ਇੱਕ ਹੋਰ ਨਵੀਂ ਚੀਜ਼ ਦੇਖੀ, ਜਿਵੇਂ ਕੋਈ ਰਾਈਡਰਸ ਹੁੰਦੇ ਜਿਹੜੇ ਇੱਧਰੋਂ ਲੇਹ ਲਦਾਖ ਟਰੈਵਲ ਕਰ ਰਹੇ ਆ, ਉਹਨਾਂ ਨੇ ਆਪਣੇ ਆਪਣੇ ਮਤਲਬ ਰਾਈਡਿੰਗ ਟੀਮਸ ਦੇ ਸਟਿੱਕਰਸ ਲਗਾਏ ਹੋਏ ਆ, ਜਿਵੇਂ ਇੱਧਰ ਹਾਂਜੀ ਉਸ ਤੋਂ ਬਾਅਦ ਟਰੈਵਲਿੰਗ ਗੱਭਰੂ ਹੈ, ਠੀਕ ਹੈ, ਆਈ ਜੀ ਵਾਲਾ ਕਿਸੇ ਨੇ ਪੱਟਤਾ, ਫਲਾਇੰਗ ਮੌਕ ਹੈ, ਬੁਲੇਟ, ਹਾਂਜੀ ਬੁਲੇਟ ਵਾਲਾ, ਦਲਜੀਤ ਨੀ ਹੈ ਉਹ, ਕੁਲਵਿੰਦਰ ਸਿੰਘ ਹੈ, ਵਲੌਗ ਵਿਦ ਕੁਲਵਿੰਦਰ ਸਿੰਘ, ਕੁਲਵਿੰਦਰ ਸਿੰਘ ਹਾਂਜੀ ਉਹੀ ਆ। ਅਤੇ ਇੱਧਰ ਜਿਵੇਂ ਜੇ ਮੈਂ ਵੀ ਰਾਈਡਰ ਬਣੂੰਗਾ, ਕਿਤੇ ਰਾਈਡ ਕਰੂੰਗਾ ਤਾਂ ਮੈਂ ਵੀ ਸਟਿੱਕਰ ਲਗਾ ਕੇ ਜਾਊਂਗਾ ਸਾਰੀ ਜਗ੍ਹਾ, ਪੋਸੀਬਲ ਹੈ ਹਾਰ ਲੈਂਦੇ ਤੁਹਾਨੂੰ ਵਿਊ ਦਿੰਦੇ ਹਾਂ ਆਪਾਂ ਅੰਦਰ ਦਾ। ਯਹਾਂ ਹਮਾਰੇ ਆਂਟੀ ਆਂਟੀ ਜੀ ਬੋਲੋ ਨਮਸਤੇ, ਵੀਡੀਓ ਬਣ ਰਹਾ ਹੈ, ਔਰ ਯਹਾਂ ਪੇ ਇਨਕਾ ਪੂਰਾ ਸੈਟਅਪ ਹੈ, ਯਹਾਂ ਮੋਮੋਜ਼ ਬਣ ਰਹੇ ਹੈ ਹਮਾਰੇ। ਤੇ ਇੱਧਰ ਇੰਨੀ ਠੰਡ ਦੇ ਵਿੱਚ ਇੱਥੇ ਸਭ ਕੁਛ ਨੌਨ ਵੇਜ ਹੈ, ਪਹਿਲੀ ਗੱਲ ਤਾਂ ਇੱਥੇ ਵੇਜ ਮੇ ਕੜੀ ਚਾਵਲ, ਰਾਜਮਾ ਚਾਵਲ, ਵੇਜ ਮੋਮੋਜ਼, ਵੇਜ ਚਾਮਿਨ, ਯਹ ਖਤਮ ਹੋ ਚੁਕੇ ਪਰ ਅਭੀ ਨਹੀਂ ਹੈ, ਤੇ ਉਸੇ ਮਟਨ ਕੱਟਦਾ ਪਿਆ ਹੈ।
ਉਹ ਦੇਖੋ ਉਹ ਯਾਰ ਇਹ ਨਹੀਂ ਦਿਖਾਣਾ ਸੈਂਸਰ ਆ ਜਾਏਗਾ ਕਿ ਥੈਂਕ ਯੂ ਆਂਟੀ ਕੈਨੇਡਾ ਟੋਰਾਂਟੋ ਤੇ ਆਹ ਪੱਟ ਕੇ ਉੱਥੇ ਲਾ ਦਿੰਦੇ ਆਪਾਂ ਇਹਦੇ ਕੈਨੇਡਾ ਵਾਲੇ ਜੱਟ ਨੇ ਇਹ Yeah. I'm basically from Canada, but nowadays I'm living in Kullu Bajora. So that's the reason my English is so fluent. ਤੂੰ ਵੀ ਲਾਇਆ ਆਪਣਾ ਸਟicker ਹਾਂਜੀ ਤੇ ਇੱਧਰ ਜਿਵੇਂ ਹੋਰ ਸਾਰਿਆਂ ਨੇ ਆਪਣੇ ਸਟicker ਚਿਪਕਾਏ ਸੀ ਸਾਡੇ ਕੋਲ ਵੀ ਮੇਰਾ ਬਾਬਾ ਨਾਨਕ ਦਾ ਇੱਥੇ ਇੱਕ ਸਟicker ਹੈ ਤੇ ਆਪਾਂ ਇਹਨੂੰ ਲਗਾਵਾਂਗੇ ਫੜੋ ਪਾਪਾ ਤੇ ਕੈਮਰਾ ਕਵਰ ਨਾ ਕਰਿਓ ਸਾਡੇ ਸਟicker ਇਹਨੇ ਖਾਸੀ ਤਾਰਨ ਨੂੰ ਅੱਧਾ ਘੰਟਾ ਲੱਗਦਾ ਤੇ ਹੁਣ ਸਾਡੇ ਚਾਚੂ ਤੇ ਨਿਮਰਤ ਦੇ ਮਾਮੂ ਕੱਢਦੇ ਪਏ ਸਟicker ਤੇ ਆਪਾਂ ਲਾਵਾਂਗੇ ਇੱਥੇ ਇੱਥੇ ਲਗਾਵਾਂਗੇ ਇਸ ਜਗ੍ਹਾ ਤੇ ਤੇ ਬਾਕੀ ਜਗ੍ਹਾ ਤਾਂ ਭਰੀਆਂ ਹੋਈਆਂ ਨੇ ਤੇ ਆਪਾਂ ਸਟੋਰੀ ਪਾਵਾਂਗੇ ਕਿ ਆ ਲੋ ਜੀ ਲੇਹ ਲਦਾਖ ਦੇ ਰਸਤੇ ਤੇ ਵੀ ਆਪਾਂ ਆਪਣੀ ਛਾਪ ਛੱਡ ਕੇ ਆਏ ਆ ਮੇਰਾ ਬਾਬਾ ਨਾਨਕ ਜੀ ਤੇ ਚਲੋ ਮੈਂ ਕਰਦਾ ਵਾਂ ਹਾਂਜੀ ਤੇ ਹੁਣ ਆਪਾਂ ਇੱਧਰ ਮੇਰਾ ਬਾਬਾ ਨਾਨਕ ਦੇ ਪੋਸਟਰ ਦਾ ਸਟicker ਲਗਾਤਾ ਜਸਪਾ ਦੇ ਵਿੱਚ ਤੇ ਹੁਣ ਆਪਾਂ ਇਵਨ ਕੀ ਸਟੋਰੀ ਵੀ ਪਾ ਦਾਂਗੇ ਕਿ ਜਸਪਾ ਤੱਕ ਸਾਡੇ ਮੇਰਾ ਬਾਬਾ ਨਾਨਕ ਫਿਲਮ ਦੀ ਪਹੁੰਚ ਸੀਗੀ ਹਾਂਜੀ ਤੇ ਹੁਣ ਜਸਪਾ ਤੋਂ ਨਿਕਲਣ ਦੀ ਵਾਰੀ ਹੈ ਪਲਾਨ ਤਾਂ ਸਾਡਾ ਸਟੇ ਕਰਨ ਦਾ ਸੀਗਾ ਪਰ ਉਸ ਤੋਂ ਬਾਅਦ ਐਵੀਆਂ ਤੇ ਬ੍ਰੈਟੀ ਮਾਮੀ ਦੀ ਤਬੀਅਤ ਹਲਕੀ ਜਿਹੀ ਖਰਾਬ ਹੋ ਗਈ ਤਾਂ ਆਪਾਂ ਸੋਚਿਆ ਕਿ ਅੱਜ ਰਾਤ ਆਪਾਂ ਵਾਪਸ ਹੀ ਚੱਲਦੇ ਹਾਂ ਸਨੀ ਮਾਮੂ ਉਹਨਾਂ ਦੇ ਕੋਲ ਜਾਂ ਜੇ ਦਿਲ ਕੀਤਾ ਤਾਂ ਮਨਾਲੀ ਜਾ ਕੇ ਆਪਾਂ ਨਾਈਟ ਸਟੇ ਕਰ ਲਾਂਗੇ ਬਾਕੀ ਹਲੇ ਕੁਛ ਨਹੀਂ ਪਤਾ ਸਾਡੇ ਪਲਾਨਸ ਦਾ ਜਿੱਥੇ ਦਿਲ ਕਰੇਗਾ ਉੱਥੇ ਰੁਕ ਜਾਂਗੇ ਪਰ ਚਲੋ ਹੁਣ ਹਾਂਜੀ ਆਵੀ ਹੈ ਐਡਵੈਂਚਰਸ ਨੇ ਸਾਡੇ ਤੇ ਆਪਾਂ ਗੱਡੀ 'ਚ ਚੱਲਦੇ ਹਾਂ ਹੁਣ ਬਹਿੰਦੇ ਹਾਂ ਅਤੇ ਅੱਗੇ ਸੋਚਦੇ ਹਾਂ ਆਪਾਂ ਕੀ ਕਰਨਾ ਹੈ ਕਿ ਆਪਾਂ ਵਾਪਸ ਘਰ ਜਾਣਾ ਕਿਉਂਕਿ ਕੱਲ੍ਹ ਦਾ ਸਾਡਾ ਪਲਾਨ ਹੈ ਆਪਾਂ ਕੱਲ੍ਹ ਸਾਰੀ ਐਕਟੀਵਿਟੀਜ਼ ਅਤੇ ਐਡਵੈਂਚਰਸ ਕਰਨੇ ਆ ਉਸ ਤੋਂ ਬਾਅਦ ਕੱਲ੍ਹ ਆਪਾਂ ਸਾਰਾ ਦਿਨ ਇਸੀ ਚੀਜ਼ ਸਪੈਂਡ ਕਰਨਾ ਚਲੋ ਹੁਣ ਮੈਂ ਗੱਡੀ ਜਾ ਕੇ ਬਹਿੰਦਾ ਚਲੋ ਛੇਤੀ ਨਿਕਲੀਏ ਹਾਂਜੀ ਤੇ ਇਸ ਟਾਈਮ ਹੋ ਰਿਹਾ ਹੈ ਜੀ ਦੋ ਵੱਜ ਕੇ 20 ਮਿੰਟ ਤੇ ਹੁਣ ਵਲੌਗ ਐਂਡ ਕਰਨ ਦੀ ਵਾਰੀ ਆਪਾਂ ਫਾਈਨਲੀ ਸਾਰੇ ਘਰ ਪਹੁੰਚ ਚੁੱਕੇ ਹਾਂ ਠੀਕ ਹੈ ਖਾਣਾ ਖੁਣਾ ਖਾ ਲਿਆ ਆਪਾਂ ਤੇ ਚਲੋ ਜੀ ਇਸੀ ਸਾਡਾ ਅੱਜ ਦਾ ਵਲੌਗ ਨੰਬਰ 4 ਅੱਜ ਐਂਡ ਕਰ ਰਹੇ ਹਾਂ ਜਲਦੀ ਵਲੌਗ ਨੰਬਰ 5 ਆ ਜਾਏਗਾ ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ ਥੈਂਕਸ ਫੋਰ ਵਾਚਿੰਗ ਜੇ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਬੈਲ ਆਈਕਨ ਦੱਬ ਦਿਓ ਮੇਰੀ ਵੀਡੀਓਜ਼ ਪਾਉਣ ਵਾਸਤੇ